बट हुण गाणा प्यारा उन्हां नूं लग्गिया या फिर नहीं, आपां जजिस तों ही पुछदे हां। सो शुरुआत करदे नूरी मैम तुहाडे तों। करणवीर ठीक सीगी, एवरेज ही ठीक सीगी, तुसीं होर वधिया गा सकदे सी इहनूं ना, होर भी वधिया, पर कोशिश करदे रहो, ठीक है बेटे, गुड। थैंक यू मैम। सचिन सर, करण तुहाडी एज किन्नी है बेटे? 13। एक्चुअली ना तुहाडी आवाज़ हुण थोड़ी चेंज होण वल तुर पई है, ਅਤੇ ਉਹ ਜਦੋਂ ਬੱਚਿਆਂ ਦੀ ਆਵਾਜ਼ ਤੋਂ ਵੱਡਿਆਂ ਵਾਲੀ ਆਵਾਜ਼ ਬਣਦੀ ਹੈ ਨਾ, ਵੋਕਲ ਕੋਡਸ ਚੇਂਜ ਹੁੰਦੇ ਆ ਸਾਡੇ, ਅਤੇ ਹੁਣ ਤੁਸੀਂ ਉਸ ਟਰੈਕ 'ਤੇ ਆ ਗਏ ਹੋ, ਅਤੇ ਉਸ ਕਰਕੇ ਕਈ ਵਾਰੀ ਥੋੜ੍ਹੀ ਜਿਹੀ ਮੁਸ਼ਕਿਲਾਂ ਆਉਂਦੀਆਂ, ਲੇਕਿਨ ਠੀਕ ਸੀ, ਬੁਰਾ ਨਹੀਂ ਸੀ, ਤੁਸੀਂ ਡੈਫੀਨੇਟਲੀ ਇਹਦੇ ਤੋਂ ਬਿਹਤਰ ਕਰ ਸਕਦੇ ਹੋ। ਔਰ ਗਾਣਾ ਪੁੱਤਰ ਥੋੜ੍ਹਾ ਜਿਹਾ ਨਾ ਐਕਸਪ੍ਰੈਸਿਵ ਹੋਏ, ਐਕਸਪ੍ਰੈਸ਼ਨ ਹੋਏ ਗਾਣੇ ਦੇ ਅੰਦਰ ਤਾਂ ਜ਼ਿਆਦਾ ਅੱਛਾ ਲੱਗਦਾ। ਸਿਰਫ ਉਹਨੂੰ ਜੇ ਆਪਾਂ ਕਹੀਏ ਕਿ ਆਪਾਂ ਖੜਾ ਖੜਾ ਜਾ ਐਵੇਂ ਗਾ ਤਾਂ ਉਹਦਾ ਮਜ਼ਾ ਨਹੀਂ ਆਉਂਦਾ, ਥੋੜ੍ਹਾ ਜਿਹਾ ਐਕਸਪ੍ਰੈਸ਼ਨ 'ਤੇ ਵੀ ਧਿਆਨ ਦਿਆ ਕਰੋ। ਬਾਕੀ ਅੱਛੇ ਆਰਟਿਸਟ ਹੋ, ਅੱਗੇ ਵੱਡੇ ਹੋ ਕੇ ਤੁਸੀਂ ਬਹੁਤ ਅੱਛੇ ਕਲਾਕਾਰ ਬਣੋਗੇ, ਠੀਕ ਹੈ? ਆਲ ਦਾ ਬੈਸਟ। ਥੈਂਕ ਯੂ ਭਾਜੀ। ਸਾਰਥਿਕ ਸਰ ਨੂੰ ਬਹੁਤ ਸੋਹਣਾ ਗਾਇਆ ਯਾਰ, ਥੈਂਕ ਯੂ ਸਰ, ਵਧੀਆ ਲੱਗਿਆ ਮੈਨੂੰ, ਤਿੱਖਾ ਤਿੱਖਾ ਜਿਹਾ ਗਾਇਆ, ਪਰ ਹੋਰ ਵਧੀਆ ਹੋ ਸਕਦਾ, ਪਰ ਬਹੁਤ ਸੋਹਣਾ ਗਾਇਆ। ਇਹ ਸੋਚ ਕੇ ਚੱਲਣਾ ਹਰ ਹਮੇਸ਼ਾ ਵੀ ਮੈਂ ਇਦੋਂ ਵੱਧ ਕੇ ਹੀ ਕਰਨਾ, ਘੱਟ ਨਹੀਂ, ਹੈ ਨਾ? ਬਹੁਤ ਸੋਹਣਾ, ਬਲੈਸ ਯੂ। ਥੈਂਕ ਯੂ ਸਰ। ਲੀਜ਼ਾ ਮੈਮ, आपकी आवाज में एक बहुत प्यारी सी खनक है, इनोसेंस है और सच्चाई है, सो हार्डवर्क करते रहिए एंड जैसे जजेस ने बोला है उनको फॉलो कीजिए। उस जगह पे खड़े होके एक सुर लगाना बहुत बड़ी बात होती है, आपने गाना फिनिश किया, सो गॉड ब्लेस यू एंड ऑल द बेस्ट फॉर फ्यूचर। थैंक यू मैम। थैंक यू जी, थैंक यू सो मच, जोरदार ताड़ियां।